Hello everybody and welcome back to Sabbath School. ਸਾਰਿਆਂ ਨੂੰ Sabbath School ਵਾਸਤੇ ਜੀ ਆਇਆਂ ਕਰ ਰਹੇ ਹਾਂ। This week we're on lesson number 2. ਇਸ ਹਫਤੇ ਦੂਸਰਾ ਸਬਕ ਹੈ ਇਸ ਕੁਆਟਰ ਦਾ। The title for this week's lesson is Restless and Rebellious. ਔਰ ਇਸ ਹਫਤੇ ਦੇ ਦੋ ਜਿਹੜੇ ਨੇ ਸਰਲੇਖ, ਇੱਕ ਹੈ ਕਿ ਬੇਚੈਨੀ, ਦੂਸਰਾ ਹੈ ਕਿ ਖਿਲਾਫਤ ਜਾਂ ਬਗਾਵਤ ਕਰਨੀ। So we're going to start with a really good story about earthquakes in the Sabbath School lesson. ਔਰ ਇਸ ਹਫਤੇ ਸਬਕ ਦੇ ਵਿੱਚ ਇੱਕ ਭੂਚਾਲ ਦੀ ਮਿਸਾਲ ਦਿੱਤੀ ਗਈ ਹੈ। So when an earthquake takes place, you feel tremors, right? ਔਰ ਜਦੋਂ ਭੂਚਾਲ ਆਉਂਦਾ ਹੈ ਕਿ ਤੁਹਾਨੂੰ ਫਿਰ ਇਦਾਂ ਥਰਥਰਾਹਟ ਜਾਂ ਹਿੱਲਣਾ ਜੁਲਣਾ ਪੈਂਦਾ ਹੈ। So those tremors are called shock waves. ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਸ਼ੌਕ ਵੇਵ। Okay, but before an earthquake takes place, there's actually another type of wave. ਔਰ ਫਿਰ ਇਸ ਤੋਂ ਪਹਿਲਾਂ ਕਿ ਭੂਚਾਲ ਆਵੇ ਇੱਕ ਹੋਰ ਤਰ੍ਹਾਂ ਦੀ ਲਹਿਰ ਜਿਹੜੀ ਆਉਂਦੀ ਹੈ। There are these really subtle waves, Dad, that are under the ground called pressure waves. ਔਰ ਇਸ ਨੂੰ ਜ਼ਮੀਨ ਦੇ ਥੱਲੇ ਆ ਜਿਹੜੀ ਕਿ ਭੂਚਾਲ ਦੇ ਥੱਲੇ ਔਰ ਤੋਂ ਪਹਿਲਾਂ ਜ਼ਮੀਨ ਦੇ ਥੱਲੇ ਇੱਕ ਲਹਿਰ ਜੀ ਆਉਂਦੀ ਆ ਜਿਹਨੂੰ ਕਹਿੰਦੇ ਆ ਕਿ ਅਰਥਕੇਕ। Well, humans can't feel them, but turns out animals can, Dad. ਲੇਕਿਨ ਇਨਸਾਨ ਜਿਹੜਾ ਹੈ ਉਸ ਨੂੰ ਨਹੀਂ ਸਮਝ ਸਕਦਾ, ਲੇਕਿਨ ਜਿਹੜੇ ਜਾਨਵਰ ਨੇ ਜਾਂ ਪਸ਼ੂ ਪੰਛੀ ਨੇ ਉਹ ਸਮਝ ਜਾਂਦੇ ਨੇ ਕਿ ਜ਼ਮੀਨ ਦੇ ਥੱਲੇ ਕੁਝ ਹੋ ਰਿਹਾ। So people who work in a zoo with animals say they can always tell when something's not right. ਔਰ ਫਿਰ ਜਿਹੜੇ ਲੋਕ ਜ਼ੂ ਦੇ ਵਿੱਚ ਇਹਨਾਂ ਜਾਨਵਰਾਂ ਦੀ ਦੇਖਭਾਲ ਕਰਦੇ ਆ ਉਹ ਉਹਨਾਂ ਦੀ ਹਰਕਤ ਨੂੰ ਦੇਖਦੇ ਨੇ ਜਾਨਵਰਾਂ ਦੀ ਨੂੰ। Because when the animals feel these pressure waves, they get very nervous. ਔਰ ਜਦੋਂ ਉਹਨਾਂ ਜਾਨਵਰਾਂ ਨੂੰ ਇਹ ਪਤਾ ਚੱਲਦਾ ਹੈ ਕਿ ਜ਼ਮੀਨ ਦੇ ਥੱਲੇ ਜਦੋਂ ਥੱਲੇ ਜ਼ਮੀਨ ਦੀ ਜੋ ਲਹਿਰ ਆਉਂਦੀ ਆ ਤੇ ਉਹਨਾਂ ਨੂੰ ਪਤਾ ਚੱਲਦਾ ਕਿ ਕੁਝ ਹੋਣ ਵਾਲਾ ਹੈ ਤੇ ਉਹ ਬੜੇ ਬੇਚੈਨ ਹੋ ਜਾਂਦੇ ਨੇ। They actually become very restless. ਔਰ ਫਿਰ ਉਹ ਬੇਚੈਨੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। And then they start acting really strange. ਔਰ ਫਿਰ ਉਹ ਬੜੇ ਅਜੀਬ ਤਰ੍ਹਾਂ ਦੀਆਂ ਹਰਕਤਾਂ ਸ਼ੁਰੂ ਕਰਦੇ ਨੇ। They run around in circles. ਔਰ ਫਿਰ ਉਹ ਇੱਕ ਗੋਲ ਧਾਰਾ ਬਣਾ ਕੇ ਦੁਆਲੇ ਦੁਆਲੇ ਨੱਚਦੇ ਨੇ। Some of them will start shaking trees. ਔਰ ਫਿਰ ਕਈ ਜਿਹੜੇ ਨੇ ਦਰਖਤਾਂ ਦੇ ਨਾਲ ਮਤਲਬ ਮੋਢਾ ਮੱਢਾ ਲਾ ਕੇ ਉਹਨਾਂ ਨੂੰ ਹਿਲਾਉਣਾ ਸ਼ੁਰੂ ਕਰ ਦਿੰਦੇ ਨੇ। And then they'll even start to fight amongst each other. ਔਰ ਜਾਂ ਫਿਰ ਇੱਕ ਦੂਜੇ ਨੂੰ ਉਹ ਮਾਰਨਾ ਸ਼ੁਰੂ ਕਰਦੇ ਆ। Well, I think people aren't much different. ਲੇਕਿਨ ਜੋ ਇਨਸਾਨ ਹੈ ਉਹ ਜਾਨਵਰਾਂ ਨਾਲੋਂ ਥੋੜਾ ਜਿਹਾ ਫਰਕ ਆ। We're going to see in the book of Numbers this week that God's people experienced restlessness too. ਔਰ ਬਾਈਬਲ ਦੀ ਪੁਸਤਕ ਜਿਹਨੂੰ ਅਸੀਂ ਕਹਿੰਦੇ ਆ ਗਿਣਤੀ, ਉਹਦੇ ਵਿੱਚ ਦੇਖਦੇ ਹਾਂ ਕਿ ਜੋ ਖੁਦਾ ਦੇ ਲੋਕ ਸਨ ਉਹ ਵੀ ਬੇਚੈਨ ਹੋ ਗਏ। And that restlessness, well, it caused them to act kind of strange, Dad. ਔਰ ਜਦੋਂ ਉਹ ਬੇਚੈਨ ਹੋ ਗਏ ਤੇ ਉਹਨਾਂ ਨੇ ਬਿਲਕੁਲ ਹੋਰ ਤਰੀਕੇ ਦੇ ਨਾਲ ਆਪਣਾ ਵਰਤਾਓ ਬਦਲ ਲਿਆ। So I think as we talk about these strange behaviors, many of us will be able to relate. ਔਰ ਜਦੋਂ ਇਹ ਦੋ ਤਰ੍ਹਾਂ ਦੇ ਜਿਹੜੇ ਅਸੀਂ ਆਪਣਾ ਬਿਹੇਵ ਕਰਦੇ ਹਾਂ ਜਾਂ ਵਿੱਚ ਇੱਕ ਦੂਸਰੇ ਨਾਲ ਜੋ ਸਾਡਾ ਸੰਬੰਧ ਟੁੱਟਦਾ ਹੈ ਉਹ ਤੇ ਗੱਲਬਾਤ ਕਰਦੇ ਹਾਂ। Okay, so let's start in Numbers chapter 11. ਔਰ ਬਾਈਬਲ ਦੀ ਪੁਸਤਕ ਗਿਣਤੀ ਉਹਦਾ 11ਵੇਂ ਅਧਿਆਇ ਦੇ ਵਿੱਚ ਅਸੀਂ ਦੇਖੀਏ। If you remember, God's people, they left Egypt and they were traveling to the promised land. ਯਾਦ ਰੱਖੋ ਕਿ ਮਿਸਰ ਦੇ ਵਿੱਚੋਂ ਜੋ ਕਿ ਬਨੀ ਇਸਰਾਇਲ ਕੌਮ ਸੀ ਜਿਹੜੀ ਕਿ ਉਹ ਬਾਹਰ ਆਣ ਕੇ ਤੇ ਯਾਤਰਾ ਕਰ ਰਹੀ ਸੀ। But this means that they were really just traveling for a very long time in the desert. ਔਰ ਉਹ ਬਹੁਤ ਅਰਸੇ ਤੋਂ ਉਸ ਬਿਆਬਾਨ ਦੇ ਵਿੱਚ ਉਹ ਯਾਤਰਾ ਕਰ ਰਹੇ ਸੀ। Now, they weren't hungry. ਉਹ ਭੁੱਖੇ ਤਾਂ ਨਹੀਂ ਸਨ। God was feeding them every day. ਉਹ ਹਰ ਰੋਜ਼ ਪ੍ਰਭੂ ਉਹਨਾਂ ਨੂੰ ਖਾਣਾ ਖਿਲਾਉਂਦਾ ਸੀ। But if you remember, God was raining down bread, manna from the sky. ਅਗਰ ਤੁਸੀਂ ਯਾਦ ਰੱਖੋ ਕਿ ਆਕਾਸ਼ ਦੇ ਉੱਤੋਂ ਉਹਨਾਂ ਦੇ ਵਾਸਤੇ ਰੋਟੀ ਆਉਂਦੀ ਸੀ। And if you cook for people, you're probably aware that most people, they don't like to eat the same food day in and day out. ਉਹ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਲੋਕ ਨੇ ਕਿ ਉਹ ਰੋਜ਼ ਉਹ ਸ਼ਾਮ ਨੂੰ ਸਵੇਰ ਨੂੰ ਉਹ ਖਾਣਾ ਜਦੋਂ ਭਾਵੇਂ ਕਿੰਨਾ ਵੀ ਚੰਗਾ ਹੋਏ ਤੇ ਉਹ ਪਸੰਦ ਨਹੀਂ ਕਰਦੇ। Well, God's people weren't any different. ਲੇਕਿਨ ਉਸ ਵੇਲੇ ਜੋ ਪ੍ਰਭੂ ਦੇ ਲੋਕ ਸਨ ਇਸਰਾਇਲੀ ਉਹ ਵੀ ਕੋਈ ਦੁਨੀਆ ਦੇ ਮੁਲਕਾਂ ਨਾਲੋਂ ਅਜੀਬ ਨਹੀਂ ਸਨ। So then they started thinking back about their time in Egypt. ਔਰ ਫਿਰ ਉਹਨਾਂ ਪਿਛਾਂਹ ਨੂੰ ਸੋਚਣਾ ਸ਼ੁਰੂ ਕੀਤਾ ਜਦੋਂ ਕਿ ਉਹ ਮਿਸਰ ਵਿੱਚ ਸਨ। See, when people get restless, they tend to start looking back, right? ਜਦੋਂ ਫਿਰ ਲੋਕ ਜਿਹੜੇ ਨੇ ਉਹ ਬੇਚੈਨ ਹੋ ਜਾਂਦੇ ਨੇ ਤੇ ਉਹ ਫਿਰ ਪਿਛਲੇ ਭੂਤਕਾਲ ਦੇ ਵਿੱਚ ਜਿਹੜਾ ਆ ਉਹ ਸੋਚਣਾ ਸ਼ੁਰੂ ਕਰਦੇ ਨੇ। And what they remembered was that back in Egypt,
they had all kinds of really good, delicious food. ਉਹਨਾਂ ਨੂੰ ਯਾਦ ਆਉਣਗਾ ਕਿ ਮਿਸਰ ਦੇ ਵਿੱਚ ਉਹਨਾਂ ਨੂੰ ਬੜੇ ਸਵਾਦੀ ਖਾਣੇ ਜਿਹੜੇ ਸੀ ਬਦਲ ਕੇ ਮਿਲਦੇ ਸਨ। They had the meat, they had the leeks, all that stuff. ਔਰ ਉਹ ਲਿਖਿਆ ਕਿ ਉਹ ਮਾਸ ਵਗੈਰਾ ਵੀ ਮਿਲਦਾ ਸੀ ਤੇ ਹੋਰ ਵੀ ਸਵਾਦੀ ਚੀਜ਼ਾਂ ਜਿਹੜੀਆਂ ਸੀ। Then they actually started thinking we were better off back in Egypt with all that wonderful food. ਔਰ ਉਹਨਾਂ ਨੇ ਸੋਚਿਆ ਕਿ ਅਸੀਂ ਤੇ ਵੀ ਇੱਥੇ ਬਿਆਬਾਨ ਨਾਲੋਂ ਤੇ ਮਿਸਰ ਦੇ ਵਿੱਚ ਚੰਗੇ ਸੀ ਕਿਉਂਕਿ ਖਾਣਾ ਤੇ ਜਿਹੜਾ ਸੀ ਉਹ ਰੋਜ਼ ਹਰ ਤਰ੍ਹਾਂ ਦਾ ਕਈਆਂ ਕਿਸਮਾਂ ਦਾ ਮਿਲ ਜਾਂਦਾ ਸੀ। The problem, Dad, was that they forgot that the price of that food was slavery. ਔਰ ਉਹ ਇਸ ਗੱਲ ਨੂੰ ਭੁੱਲ ਗਏ ਕਿ ਉਸ ਖਾਣੇ ਨੂੰ ਹਾਸਲ ਕਰਨ ਦੇ ਵਾਸਤੇ ਉਹਨਾਂ ਨੂੰ ਕੀ ਸੀ ਉੱਥੇ ਗੁਲਾਮ ਵੀ ਰਹਿਣਾ ਪੈਂਦਾ ਸੀ। And beatings. ਔਰ ਫਿਰ ਰੋਜ਼ ਮਾਰ ਵੀ ਪੈਂਦੀ ਸੀ ਜਾਂ ਕੰਮ ਨਹੀਂ ਸੀ ਹੁੰਦਾ। And worst of all, they couldn't serve and worship their God. ਸਭ ਤੋਂ ਵੱਡੀ ਗੱਲ ਕਿ ਉਹ ਆਪਣੇ ਪ੍ਰਭੂ ਦੀ ਉਪਾਸਨਾ ਰਹਿ ਕੇ ਨਹੀਂ ਸੀ ਕਰ ਸਕਦੇ। See, when you get restless, you forget something. ਔਰ ਜਦੋਂ ਤੁਸੀਂ ਏਦਾਂ ਬੇਚੈਨ ਹੋ ਜਾਂਦੇ ਹੋ ਤਾਂ ਕਈ ਚੀਜ਼ਾਂ ਤੁਸੀਂ ਭੁੱਲ ਜਾਂਦੇ ਹੋ। They forgot that ordinary bread in the wilderness with God is better than eating like a king back in Egypt without God. ਉਹ ਇਸ ਗੱਲ ਨੂੰ ਭੁੱਲ ਗਏ ਕਿ ਉਸ ਬਿਆਬਾਨ ਦੇ ਵਿੱਚੋਂ ਜਿਹੜੀ ਰੋਟੀ ਆਉਂਦੀ ਸੀ ਭਾਵੇਂ ਉਹ ਕਿੱਦਾਂ ਦੀ ਸੀ ਉਹ ਬਿਹਤਰ ਸੀ ਕਿ ਉਹ ਮਿਸਰ ਦੇ ਵਿੱਚ ਭਾਵੇਂ ਉਹ ਕਿੰਨਾ ਵੀ ਬਾਦਸ਼ਾਹਾਂ ਵਾਲਾ ਖਾਣਾ ਖਾਂਦੇ ਹੋਣ ਪਰ ਹੈ ਤਾਂ ਉਹ ਗੁਲਾਮ ਸਨ ਉੱਥੇ। Yeah, see, it's important to remember this one thing. ਔਰ ਇਸ ਗੱਲ ਨੂੰ ਹਮੇਸ਼ਾ ਸਾਨੂੰ ਯਾਦ ਰੱਖਣੀ ਚਾਹੀਦੀ ਹੈ। There's no husband, no wife, no job, no car worth giving up God to get. ਔਰ ਇਸ ਗੱਲ ਨੂੰ ਯਾਦ ਰੱਖੀਏ ਕਿ ਕੋਈ ਭਾਵੇਂ ਕਿੰਨਾ ਵੀ ਜੀਵਨ ਸਾਥੀ ਹੋਏ ਔਰ ਕਿੰਨਾ ਵੀ ਖਾਣਾ ਹੋਏ ਕਿੰਨੀ ਵਧੀਆ ਕਾਰ ਹੋਏ ਕਿੰਨਾ ਵਧੀਆ ਵੀ ਸਾਡੇ ਕੋਲ ਧਨ ਦੌਲਤ ਹੋਏ ਪਰ ਪ੍ਰਭੂ ਤੋਂ ਦੂਰ ਰਹਿ ਕੇ ਉਹ ਕਿਸੇ ਕੰਮ ਨਹੀਂ। Okay, now let's jump to Numbers chapter 12. ਹੁਣ ਫਿਰ ਦੇਖੀਏ ਕਿ ਉਸੇ ਗਿਣਤੀ ਦੀ ਪੁਸਤਕ ਉਹਦੇ 12ਵੇਂ ਅਧਿਆਇ ਵਿੱਚ ਦੇਖੀਏ। Now this is a really strange story, Dad. ਔਰ ਉਹਦੇ ਵਿੱਚ ਇੱਕ ਬੜੀ ਅਜੀਬ ਜਿਹੀ ਕਹਾਣੀ ਦੱਸੀ ਜਾਂਦੀ ਹੈ। You see, Moses had a brother and a sister named Aaron and Miriam. ਔਰ ਮੂਸਾ ਦਾ ਇੱਕ ਭੈਣ ਤੇ ਭਰਾ ਸੀ ਜਿਹਦਾ ਨਾਮ ਸੀ ਹਾਰੂਨ ਤੇ ਉਹਦੀ ਭੈਣ ਦਾ ਨਾਮ ਮਰੀਮ ਸੀ। And all three of them were kind of like this little power structure. They were the leadership of God's people. ਔਰ ਤਿੰਨੋਂ ਦੇ ਤਿੰਨ ਜਿਹੜੇ ਸਨ ਉਹ ਪ੍ਰਭੂ ਦੇ ਲੋਕਾਂ ਦੇ ਆਗੂ ਸਨ। But what happened was as that leadership began to be passed down to other people, Miriam and Aaron became restless. ਔਰ ਜਿਵੇਂ ਜਿਹੜਾ ਸੀ ਸਹਿਜੇ ਹੋਰ ਜਿਹੜੇ ਨਾਲ ਉਸ ਕੌਮ ਦੇ ਵਿੱਚ ਸਨ ਉਹਨਾਂ ਨੂੰ ਵੀ ਥੋੜੀ ਬਹੁਤੀ ਆਗੂਪਣ ਦੇ ਵਿੱਚ ਹਿੱਸਾ ਦੇਣਾ ਸ਼ੁਰੂ ਕੀਤਾ ਤੇ ਫਿਰ ਹਾਰੂਨ ਤੇ ਮਰੀਮ ਜਿਹੜੇ ਸੀ ਉਹ ਬੇਚੈਨ ਹੋ ਗਏ। You see, they liked being in a position of power. ਔਰ ਉਹ ਇਸ ਗੱਲ ਨੂੰ ਪਸੰਦ ਕਰਦੇ ਸੀ ਕਿ ਉਹ ਹਮੇਸ਼ਾ ਲੋਕਾਂ ਦੇ ਆਗੂ ਬਣੇ ਰਹਿਣ। They liked being the leaders. They liked being up front. ਉਹਨਾਂ ਨੂੰ ਇਹ ਗੱਲ ਬੜੀ ਪਸੰਦ ਸੀ ਪਰ ਅੱਗੇ ਹੋ ਕੇ ਲੋਕਾਂ ਦੇ ਸਾਹਮਣੇ ਖਲੋ ਕੇ ਉਹਨਾਂ ਨੂੰ ਬੜਾ ਪਸੰਦ ਸੀ ਆਉਂਦਾ। And now they were beginning to feel restless, nervous because they thought they were going to lose their positions. ਔਰ ਹੁਣ ਉਹ ਜਿਹੜੇ ਸੀ ਜਦੋਂ ਦੂਸਰਿਆਂ ਨੂੰ ਥੋੜੀ ਹੋਰ ਜ਼ਿੰਮੇਵਾਰੀ ਦਿੱਤੀ ਗਈ ਉਸ ਕੌਮ ਦੇ ਵਿੱਚ ਤੇ ਉਹ ਬੜੇ ਬੇਚੈਨ ਹੋ ਗਏ ਇਸ ਗੱਲ ਤੋਂ। So what was the result of this restlessness? ਔਰ ਫਿਰ ਉਹਦਾ ਨਤੀਜਾ ਕੀ ਨਿਕਲਿਆ ਇਸ ਬੇਚੈਨੀ ਦੇ ਵਿੱਚ? They began to attack their brother Moses. ਔਰ ਫਿਰ ਉਹਨਾਂ ਨੇ ਦੋਨਾਂ ਜਣਿਆਂ ਨੇ ਆਪਣੇ ਭਰਾ ਦੇ ਖਿਲਾਫ ਹੋ ਗਏ। Now they didn't physically attack him. ਉਹਦਾ ਮਤਲਬ ਵੀ ਉਹਨਾਂ ਉਹਨੂੰ ਫੜ ਕੇ ਕੁੱਟਿਆ ਮਾਰਿਆ ਤੇ ਨਹੀਂ। No, but they began to criticize him, Dad, and put him down. ਔਰ ਉਹ ਬਸ ਜਿਹੜੀ ਉਹ ਕੋਈ ਗੱਲ ਕਰਦਾ ਸੀ ਉਹਦੇ ਖਿਲਾਫ ਖੜੇ ਹੋ ਜਾਂਦੇ ਸੀ ਤੇ ਉਹਨੂੰ ਬੇਚੈਨ ਵੀ ਕਰਦੇ ਸੀ। But it was really over silly things. ਲੇਕਿਨ ਇਹ ਬੜੀ ਨਾਪਸੰਦ ਵਾਲੀ ਗੱਲ ਸੀ। Oh, they criticized him because of who he married and because of this and because of that. Little things. ਉਹਨਾਂ ਨੇ ਸ਼ੁਰੂ ਕਰ ਦਿੱਤਾ ਵੀ ਇਹ ਮੂਸਾ ਨੇ ਕਿੱਦਾਂ ਨਾ ਸ਼ਾਦੀ ਕਰ ਲਿਆ ਦੂਜੀ ਕੌਮ ਦੇ ਵਿੱਚੋਂ ਔਰ ਫਿਰ ਹੋਰ ਨਿੱਕੀਆਂ ਗੱਲਾਂ ਤੋਂ। But really, it was because they wanted to keep, their position in God's organization there. ਔਰ ਵੱਡੀ ਉਹਨਾਂ ਦਾ ਕਾਰਨ ਬੇਚੈਨ ਸੀ ਕਿ ਉਹ ਵੀ ਜਿਹੜਾ ਉਹਨਾਂ ਦੀ ਲੀਡਰਸ਼ਿਪ ਜਾਂ ਉਹਨਾਂ ਦਾ ਆਗੂਪਣ ਸੀ ਉਸ ਗੱਲ ਨੂੰ ਉਹਨੂੰ ਦੂਜਿਆਂ ਵਿੱਚ ਵੰਡ ਕੇ ਜਾਂ ਮੂਸਾ ਦੇ ਨਾਲ ਜਿੱਦਾਂ ਪ੍ਰਭੂ ਗੱਲਾਂ ਕਰਦਾ ਸੀ ਇਹਨਾਂ ਗੱਲਾਂ ਤੋਂ ਖੁਸ਼ ਨਹੀਂ ਸਨ। Yeah, so feeling restless, it almost always causes people, Dad, to attack the leaders of God's people. ਔਰ ਜਦੋਂ ਇਸ ਤਰੀਕੇ ਦੇ ਨਾਲ ਲੋਕ ਇਦਾਂ ਸੋਚਣਾ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਉਹ ਬੇਚੈਨੀ ਦੇ ਵਿੱਚ ਜੋ ਪ੍ਰਭੂ ਦੇ ਆਗੂ ਠਹਿਰਾਏ ਹੋਏ ਨੇ ਉਹਨਾਂ ਦੇ ਖਿਲਾਫ ਸ਼ੁਰੂ ਕਰਨਾ ਕੰਮ ਕਰਦੇ ਨੇ। Okay, so take a look at this very important quotation. ਔਰ ਇੱਥੇ ਇੱਕ ਤਸਵੀਰ ਦੇ ਵਿੱਚ ਜੋ ਲਿਖਿਆ ਗਿਆ ਇਹ ਤਾਂ ਜਿਹੜਾ ਬਹੁਤ ਜ਼ਰੂਰੀ ਹੈ ਤੇ ਗੌਰ ਕਰਨਾ। Dad, it says, let no one take aim
at a soldier of God. ਔਰ ਦਿਖਿਆ ਕਿ ਕਿਸੇ ਨੂੰ ਵੀ ਜੋ ਕਿ ਪ੍ਰਭੂ ਦੇ ਠਹਿਰਾਏ ਹੋਏ ਆਗੂ ਨੇ ਉਹਨਾਂ ਦੇ ਉੱਤੇ ਕੋਈ ਦੋਸ਼ ਲਾਉਣਾ ਨਹੀਂ ਚਾਹੀਦਾ. It says that while the soldiers of Christ may not be perfect, we should not tear them down because of their mistakes. ਔਰ ਅਗਰ ਜੋ ਪ੍ਰਭੂ ਦੇ ਠਹਿਰਾਏ ਹੋਏ ਆਗੂ ਨੇ ਅਗਰ ਕੋਈ ਗਲਤੀ ਕਰਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਦੋ ਫਾੜ ਜਿਹਨਾਂ ਨੂੰ ਉਹਨਾਂ ਨੂੰ ਸਤਾਉਣਾ ਨਹੀਂ ਚਾਹੀਦਾ. When people speak to God's leaders about their mistakes, we should speak encouraging words to uplift them, not to push them down. ਔਰ ਜਦੋਂ ਪ੍ਰਭੂ ਦੇ ਲੋਕ ਕੋਈ ਗਲਤੀ ਕਰ ਲੈਂਦੇ ਆ ਤੇ ਸਾਨੂੰ ਉਹਨਾਂ ਨੂੰ ਥਾਂ ਖਿੱਚਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਪਰ ਉਹਨਾਂ ਨੂੰ ਇਹੋ ਜਿਹੇ ਆਪਣੀ ਜ਼ਬਾਨ ਦੇ ਵਿੱਚ ਇਦਾਂ ਦੀ ਗੱਲਬਾਤ ਕਰਨੀ ਚਾਹੀਦੀ ਹੈ ਕਿ ਉਹਨਾਂ ਦਾ ਹੌਸਲਾ ਬੁਲੰਦ ਰਹੇ. Yeah, Dad, so our words should strengthen God's people and help them get back onto the right track, not feel worse than what they probably already do. ਔਰ ਇਸ ਤਰੀਕੇ ਨਾਲ ਜੋ ਕਿ ਪ੍ਰਭੂ ਦੇ ਆਗੇ ਜਿਹੜੇ ਨੇ ਠਹਿਰਾਏ ਹੋਏ ਨੇ ਉਹਨਾਂ ਦੇ ਨਾਲ ਸਾਡੀ ਗੱਲਬਾਤ ਜਿਹੜੀ ਹੈ ਇੰਨੀ ਮਿੱਠੀ ਹੋਣੀ ਚਾਹੀਦੀ ਆ ਕਿ ਉਹਨਾਂ ਦਾ ਹੌਸਲਾ ਬੁਲੰਦ ਹੋਏ. ਇਹ ਨਹੀਂ ਕਿ ਉਹ ਫਿਰ ਥੱਲੇ ਆਪਣਾ ਕੰਮ ਜਿਹੜਾ ਉਹ ਸਹੀ ਨਾ ਕਰ ਸਕਣ. Now we're at Numbers chapter 13. ਹੁਣ ਫਿਰ ਉਸ ਪੁਸਤਕ ਵਿੱਚ ਗਿਣਤੀ ਦੀ ਪੁਸਤਕ ਜੋ ਬਾਈਬਲ ਦੇ ਵਿੱਚ ਆ ਉਹਦੇ 13ਵੇਂ ਅਧਿਆਇ 'ਚ ਜਾ ਰਹੇ ਹਾਂ. The people of God were about to take the promised land. ਔਰ ਹੁਣ ਇੱਕ ਟਾਈਮ ਉਹ ਸੀ ਜਦੋਂ ਕਿ ਪ੍ਰਭੂ ਦੇ ਲੋਕ ਜਿਹੜੇ ਸੀ ਬਿਆਬਾਨ ਤੋਂ ਨਿਕਲ ਕੇ ਜਿਹੜਾ ਜਿਸ ਧਰਤੀ ਦਾ ਪ੍ਰਭੂ ਨੇ ਵਾਅਦਾ ਕੀਤਾ ਸੀ ਉਹਨਾਂ ਦੇ ਨਾਲ ਉਹਦੇ 'ਚ ਜਾਣ ਹੀ ਵਾਲੇ ਸਨ. But remember, when they were taking the promised land, they were doing just that. They were taking it from someone else. ਔਰ ਇਹਦਾ ਮਤਲਬ ਇਹ ਆ ਕਿ ਜਦੋਂ ਉਹ ਪ੍ਰਾਮਿਸ ਜਿਹੜਾ ਵਾਅਦਾ ਕੀਤਾ ਸੀ ਉਸ ਮੁਲਕ ਦੇ ਬਾਦਸ਼ਾਹਾਂ ਕੋਲੋਂ ਇਹਨਾਂ ਨੂੰ ਜਿਹੜੀ ਉੱਥੇ ਕਬਜ਼ਾ ਕਰਨਾ ਪੈਂਦਾ ਸੀ. And this, of course, involved war. ਔਰ ਇਹਦਾ ਅਰਥ ਇਹ ਸੀ ਕਿ ਸ਼ਾਇਦ ਇਹਨਾਂ ਨੂੰ ਆਸਾਨੀ ਨਾਲ ਨਹੀਂ ਲੜਾਈ ਲੜਨੀ ਪਏਗੀ. So before they attacked, they sent 12 spies in to see if they thought they would be able to win this fight, Dad. ਔਰ ਇਸ ਤੋਂ ਪਹਿਲਾਂ ਹਮਲਾ ਕਰਦੇ ਉਹਨਾਂ ਨੇ 12 ਜਣੇ ਉਸ ਮੁਲਕ ਦੇ ਵਿੱਚ ਕੱਲੇ ਕਿ ਉਸ ਮੁਲਕ ਦਾ ਪਤਾ ਕੀਤਾ ਜਾਏ ਵੀ ਕਿੱਦਾਂ ਦਾ ਹੈ. Well, when they came back, 10 of those 12 didn't have a good report. ਔਰ ਉਹਨਾਂ 12 ਦੇ ਵਿੱਚੋਂ ਜਦੋਂ ਵਾਪਸ ਜਾਣਕਾਰੀ ਲੈ ਕੇ ਆਏ ਤੇ ਉਹਨਾਂ ਦੇ ਵਿੱਚੋਂ ਜਿਹੜੇ 10 ਸਨ ਉਹ ਕੋਈ ਅੱਛੀ ਉੱਥੋਂ ਦੀ ਖਬਰ ਲੈ ਕੇ ਨਹੀਂ ਆਏ. Yeah, strategically, they had a lot of problems fighting those people. ਕਿਉਂਕਿ ਜਦੋਂ ਜਾਣਗੇ ਉਹਨੇ ਕਿਹਾ ਵੀ ਜਦੋਂ ਜਾਓਗੇ ਸਾਡੀਆਂ ਬਹੁਤ ਸਾਰੀਆਂ ਮੁਸ਼ਕਲਾਤਾਂ ਹੋਣਗੀਆਂ ਉਹਨਾਂ ਦੀ ਲੜਾਈ ਦੇ ਨਾਲ. Their biggest problem was that the people they had to fight, Dad, were twice their size. ਇੱਥੋਂ ਤੱਕ ਕਿ ਜਿਨ੍ਹਾਂ ਉਸ ਧਰਤੀ ਦੇ ਲੋਕਾਂ ਨਾਲ ਲੜਾਈ ਕਰਨੀ ਸੀ ਇਹਨਾਂ ਲੋਕਾਂ ਦੇ ਨਾਲ ਉਹਨਾਂ ਦੀ ਲੰਬਾਈ ਦੂਣੀ ਸੀ ਮਨੁੱਖਾਂ ਦੀ. So 10 of these 12 said, forget about it. There's no way we can take on these guys. ਉਹਨਾਂ 12 ਦੇ ਵਿੱਚੋਂ 10 ਨੇ ਕਿਹਾ ਵੀ ਛੱਡੋ ਇਸ ਲੜਾਈ ਨੂੰ, ਤੁਸੀਂ ਨਹੀਂ ਉੱਥੇ ਜਾ ਕੇ ਕਬਜ਼ਾ ਕਰ ਸਕਦੇ. But the other two said, no, we can do it with God. ਉਹਨਾਂ ਲੇਕਿਨ 2 ਜਣੇ ਨੇ ਕਿਹਾ ਕਿ ਨਹੀਂ ਜੇ ਪ੍ਰਭੂ ਦੀ ਸਹਾਇਤਾ ਨਾਲ ਅਸੀਂ ਕਰ ਸਕਦੇ ਹਾਂ. Well, you know how it goes. ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਹੁੰਦਾ ਹੈ. The 10, they began to do this. ਔਰ ਉਹਨਾਂ ਨੇ 10 ਜਣੇ ਜਿਹੜੇ ਸੀ ਉਹਨਾਂ ਨੇ ਇਦਾਂ ਮਤਲਬ ਬਈ ਬਗਾਵਤ ਕਰਨੀ ਸ਼ੁਰੂ ਕੀਤੀ ਲੋਕਾਂ ਦੇ ਵਿੱਚ ਉਹਨਾਂ ਦੇ ਖਿਲਾਫ. Yeah, and everybody became discouraged. ਔਰ ਫਿਰ ਉਹਦੇ ਨਾਲ ਸਾਰਿਆਂ ਦੇ ਜਿਹੜੇ ਸੀ ਉਹ ਬੇਚੈਨ ਵੀ ਹੋ ਗਏ. They became restless. ਔਰ ਉਹਨਾਂ ਨੂੰ ਬੇਚੈਨੀ ਸ਼ੁਰੂ ਹੋ ਗਈ. And you know what happened? ਔਰ ਤੁਹਾਨੂੰ ਪਤਾ ਕਿ ਬੇਚੈਨੀ ਦੇ ਵਿੱਚ ਕੀ ਹੁੰਦਾ. They just became completely rebellious. ਔਰ ਉਹ ਸਾਰੇ ਦੇ ਸਾਰੇ ਆਪਣੇ ਜਿਹੜੇ ਆਗੂ ਸੀ ਉਹਨਾਂ ਦੇ ਖਿਲਾਫ ਸ਼ੁਰੂ ਹੋ ਗਏ. Uncooperative, let's say that. ਔਰ ਇਹਦਾ ਦੂਸਰਾ ਮਤਲਬ ਹੈ ਕਿ ਉਹ ਆਪਣੇ ਲੀਡਰਾਂ ਦੇ ਨਾਲ ਮਿਲ ਕੇ ਕੰਮ ਨਹੀਂ ਸੀ ਕਰਨਾ ਚਾਹੁੰਦੇ. And that's how we are even today, Dad. ਔਰ ਅੱਜ ਕੱਲ੍ਹ ਵੀ ਅਸੀਂ ਇਦਾਂ ਹੀ ਕਰਦੇ ਹਾਂ. People get restless in the church. ਔਰ ਕਹਿੰਦੇ ਕਿ ਚਰਚਾਂ ਦੇ ਵਿੱਚ ਵੀ ਲੋਕ ਜਿਹੜੇ ਨੇ ਬੇਚੈਨ ਹੋ ਜਾਂਦੇ ਨੇ. And they just will not cooperate at all. ਔਰ ਉਹ ਵੀ ਫਿਰ ਨਾਲ ਮਿਲ ਕੇ ਕੰਮ ਕਰਨਾ ਨਹੀਂ ਪਸੰਦ ਕਰਦੇ. You know, Dad, when you were pastoring, there were people where you say stand, they sit. ਤੁਹਾਨੂੰ ਪਤਾ ਕਿ ਕਹਿੰਦੇ ਨੇ ਕਿ ਤੁਸੀਂ ਜਦੋਂ ਮੈਨੂੰ ਕਹਿ ਰਹੇ ਜਦੋਂ ਤੁਸੀਂ ਪਾਸਟਰ ਸੀ ਤੇ ਕਈ ਲੋਕ ਇਦਾਂ ਵੀ ਚਰਚਾਂ ਦੇ ਵਿੱਚ ਸਨ ਕਿ ਜਦੋਂ ਤੁਸੀਂ ਕਹਿੰਦੇ ਕਿ ਵੀ ਬੈਠ ਜਾਓ ਤੇ ਉਹ ਖੜੇ ਹੋ ਜਾਂਦੇ ਸੀ. You know, these are the kind of people when you and God say go, they say no. ਔਰ ਇਸੇ ਤਰੀਕੇ ਨਾਲ ਜਦੋਂ ਕਿ ਚਰਚਾਂ ਦੇ ਵਿੱਚ ਅੱਜ ਵੀ ਲੀਡਰ ਕਹਿੰਦੇ ਨੇ ਵੀ ਚਲੋ ਵੀ ਇਹ ਵੱਡਾ ਕੰਮ ਨਹੀਂ ਕਰੀਏ ਤੇ ਉਹ ਕਹਿੰਦੇ ਵੀ ਨਹੀਂ.
Let's not be like them. ਆਓ ਇਦਾਂ ਦੇ ਕੰਮ ਨਾ ਕਰੀਏ। Okay, so now you get to Numbers chapter 14. ਹੁਣ ਫਿਰ ਉਸੇ ਪੁਸਤਕ ਜੋ ਕਿ ਗਿਣਤੀ ਦੀ ਪੁਸਤਕ ਹੈ ਬਾਈਬਲ ਦੇ ਵਿੱਚ, ਉਹਦੇ 14ਵੇਂ ਅਧਿਆਇ 'ਚ ਚੱਲੀਏ। What is Moses going to do with all of these restless, hard to deal with people? ਔਰ ਫਿਰ ਇਹ ਜਿਹੜੇ ਲੋਕ ਮੂਸਾ ਦੇ ਜਦੋਂ ਖਿਲਾਫ ਹੋ ਗਏ ਤੇ ਜਿਨ੍ਹਾਂ ਦੇ ਦਿਲ ਕਠੋਰ ਹੋ ਗਏ, ਹੁਣ ਮੂਸਾ ਨੂੰ ਕੀ ਕਰਨਾ ਚਾਹੀਦਾ ਸੀ? Well, Moses teaches us. ਔਰ ਫਿਰ ਮੂਸਾ ਜਿਹੜਾ ਕੋ ਸਾਨੂੰ ਸਬਕ ਸਿਖਾਉਂਦਾ ਹੈ। He prays. ਉਸਨੇ ਦੁਆ ਕੀਤੀ। And really, prayer is the only thing you can do. ਔਰ ਇਸ ਹਾਲਾਤ ਦੇ ਵਿੱਚ ਇੱਕੋ ਹੀ ਗੱਲ ਹੈ ਜਿਹੜੀ ਤੁਸੀਂ ਪ੍ਰਾਰਥਨਾ ਕਰ ਸਕਦੇ ਹੋ ਪ੍ਰਭੂ ਦੇ ਅੱਗੇ। Only prayer, Dad, can bring calm to these restless, spirits. ਔਰ ਕਹਿੰਦੇ ਸਿਰਫ ਪ੍ਰਾਰਥਨਾ ਦੇ ਦੁਆਰਾ ਹੀ ਇਹ ਜਿਹੜੀ ਬੇਚੈਨੀ ਆ ਜਿਸਮ ਦੀ ਜਾਂ ਦਿਮਾਗ ਦੀ, ਇਹ ਠੀਕ ਹੋ ਸਕਦੀ ਹੈ। So if you have people in your home, ਅਗਰ ਤੁਹਾਡੇ ਘਰ ਵਿੱਚ ਕੋਈ ਇਦਾਂ ਦੇ ਲੋਕ ਨੇ, at work or at church, ਜਾਂ ਕਿ ਜਿੱਥੇ ਕਿਤੇ ਕੰਮ ਕਰਦੇ ਉੱਥੇ ਵੀ, ਜਾਂ ਫਿਰ ਕਲੀਸਿਆ ਦੇ ਵਿੱਚ, that are just restless, ਔਰ ਜੋ ਕਿ ਬੇਚੈਨ ਬੈਠੇ ਨੇ, and they're difficult, they argue, and they won't cooperate, ਔਰ ਬੜਾ ਮੁਸ਼ਕਿਲ ਹੈ ਉਹਨਾਂ ਦੇ ਨਾਲ ਕੰਮ ਕਰਨਾ, ਫਿਰ ਜੇ ਉਹਨਾਂ ਨੂੰ ਕਹੋ ਉਹ ਆਖੇ ਨਹੀਂ ਲੱਗਦੇ, they seem to always be criticizing people. ਔਰ ਹਮੇਸ਼ਾ ਉਹ ਕੋਈ ਨਾ ਕੋਈ ਨੁਕਤਾਚੀਨੀ ਲੈ ਕੇ ਆਉਂਦੇ ਨੇ। Moses teaches us, just pray. ਔਰ ਮੂਸਾ ਇਹ ਗੱਲ ਕਹਿੰਦਾ ਕਿ ਬਸ ਪ੍ਰਾਰਥਨਾ ਕਰੋ। Look at this quotation in closing. ਔਰ ਅੰਤ ਦੇ ਵਿੱਚ ਆ ਜੋ ਤਸਵੀਰ ਦੇ ਵਿੱਚ ਲਿਖਿਆ ਹੈ ਲਿਖਾਰੀ ਨੇ, ਇਹਦੇ ਬਾਰੇ ਦੇਖੋ। It says that it is time for each and every one of us to decide whose side we are on. ਔਰ ਇਹ ਹੁਣ ਇਹ ਟਾਈਮ ਹੈ ਕਿ ਸਾਡੇ ਵਿੱਚੋਂ ਸਾਰਿਆਂ ਨੇ ਇਹ ਫੈਸਲਾ ਕਰਨਾ ਹੈ ਕਿ ਤੁਸੀਂ ਕਿਹੜੇ ਪਾਸੇ ਹੋ। It is ours to choose whether we will be numbered on Christ's side or Satan's side. ਔਰ ਫਿਰ ਇਹ ਅਸੀਂ ਆਪ ਹੀ ਫੈਸਲਾ ਕਰਨਾ ਹੈ ਕਿ ਕੀ ਅਸੀਂ ਪ੍ਰਭੂ ਯਿਸੂ ਮਸੀਹ ਵੱਲ ਹਾਂ ਜਾਂ ਕਿ ਦੂਸਰੇ ਬੰਨੇ ਸ਼ੈਤਾਨ ਦੇ ਵਿੱਚ ਹਾਂ। My dad and I, we pray that this week you will choose to be numbered on God's side. ਸਾਡੀ ਪ੍ਰਾਰਥਨਾ ਹੈ ਕਿ ਇਸ ਹਫ਼ਤੇ ਇਸ ਲੈਸਨ ਦੇ ਵਿੱਚੋਂ ਤੁਸੀਂ ਫੈਸਲਾ ਕਰੋਗੇ ਕਿ ਹਮੇਸ਼ਾ ਉਹੀ ਫੈਸਲਾ ਕਰੋ ਜੋ ਕਿ ਪ੍ਰਭੂ ਦੀ ਮਰਜ਼ੀ ਹੈ। So that brings us to the end of this week's lesson. ਔਰ ਇਸ ਹਫ਼ਤੇ ਦਾ ਜਿਹੜਾ ਸਾਡਾ ਸਬਕ ਸੀ ਉਹ ਅੰਤ ਵਿੱਚ ਆ ਗਿਆ। My dad and I were excited to see you. We look forward to seeing you again next week. ਔਰ ਅਸੀਂ ਬੜੇ ਖੁਸ਼ ਹੋਵਾਂਗੇ, ਇੰਤਜ਼ਾਰ ਕਰ ਰਹੇ ਹਾਂ ਕਿ ਅਗਲੇ ਹਫ਼ਤੇ ਫਿਰ ਤੁਹਾਨੂੰ ਮਿਲਾਂਗੇ। Now, my papa's going to pray and offer you a blessing. ਔਰ ਹੁਣ ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰਾਂਗਾ। ਆਓ ਆਪਣੀ ਸਿਰਾਂ ਨੂੰ ਝੁਕਾਈਏ ਪ੍ਰਭੂ ਦੇ ਅੱਗੇ। ਲੈਟਸ ਪ੍ਰੇ। ਸਰਵਸ਼ਕਤੀਮਾਨ ਪ੍ਰਭੂ, ਅੱਜ ਦੇ ਲੈਸਨ ਦੇ ਵਿੱਚੋਂ, ਸਬਕ ਵਿੱਚੋਂ ਜੋ ਵੀ ਸਾਨੂੰ ਮਿਲਿਆ ਹੈ, ਅਸੀਂ ਸਿੱਖ ਸਕੀਏ ਕਿ ਤੇਰੇ ਨਾਲ ਮਿਲ ਕੇ, ਤੇਰੇ ਜਿਹੜੇ ਸਾਡੇ ਤੇ ਮੁਕਰਰ ਕੀਤੇ ਹੋਏ ਆਗੂ ਨੇ, ਉਹਦੇ ਨਾਲ ਮਿਲ ਕੇ ਉਹਨਾਂ ਦੀ ਸਹਾਇਤਾ ਵਾਸਤੇ ਅਸੀਂ ਪ੍ਰਭੂ ਉਹਨਾਂ ਦੇ ਨਾਲ ਰਹੀਏ। ਉਹ ਬੇਆਰਾਮ ਨਾ ਹੋ ਔਰ ਨਾ ਹੀ ਉਹ ਜੀਵਨ ਦੇ ਵਿੱਚ ਮੁਸ਼ਕਲਾਂ ਗੁਜ਼ਾਰਨ। ਇਸ ਵੇਲੇ ਸਾਡੀਆਂ ਗਲਤੀਆਂ ਸਾਨੂੰ ਮਾਫ ਕਰੋ ਔਰ ਸਭ ਕੁਝ ਤੁਹਾਡੇ ਪਿਆਰੇ ਬੇਟੇ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ। ਆਮੀਨ। Amen. ਆਮੀਨ।